प्रदीप सिंह सैकटरी दुआबा सैकटरी जनरल दुआबा जो जनप्रीत सिंह नूरमल ब्लाक सोई किया जाएगा गुरजीत सिंह लादी का शरणवीर सिंह शरने का यह तिना जन बहुत बहुत मुबारक है जी ये पंजाब की एस ओ आई टीम चुनाव अहदेदारियां मिली मेरे वीर क्योंकि अहदेदारियां हम मिलिया भी आप काम तगड़े हो गए करना सत श्री अकाल सोनू भाजी सोनू हरदीप सिंह शरणजीत सिंह जनरल सकत्र पंजाब एस ओ आई पहुंचे बहुत बहुत हम साडे इलाके के एम एल ए साहब बोलन गए और भी पंजाब के अपने देश के होनहार नौजवानों सारे तुम सरगर्म वर्कर हो लीडर हो कॉलेज यूनिवर्सिटीज प्रदीप संदीप जी एस ओ आई की सीनियर लीडरशिप है शरणवीर सिंह शरना हरदीप अज नकोदर इतने लवली पैलेस एक मीटिंग रखी गई है जिसका मुख्य कारण हैगा कि जिहड़ी अकाली दल दी विद्यार्थियों की जथेबंदी आ स्टूडेंट्स ऑर्गनाइजेशन ऑफ इंडिया एस ओ आई उन्होंने जिहड़े अपने जिम्मेवार विद्यार्थी ने जिम्मेवार जिहड़े अपने यूथ दे लीडर ने उन्होंने अज अहुदे भी देने आ ते सारयां नूं एक मैसेज देना आ कि अपनी जिम्मेवारियां संभाल के ते जिहड़ी आने वाली 2022 दी इलैक्शन आ उहदी इन्ह नौजवानों ने उहदे विच बहुत वड्डे पद्धर ते तगड़े होकर हिस्सा लेना ते उहदी तैयारी करनी आ इस करके अज ये जिहड़ा कट्ठ रखिया गया आ नकोदर हल्के दे अपने नौजवानों का ते स्टूडेंट्स विंग का जिहड़े जिहड़े अपने मुंडे कॉलेजां 'च पढ़दे ने यूनिवर्सिटी 'च पढ़दे ने विशेष तौर पर यह विंग उन्हों का आ उन्हों का भी बड़ा वड्डा योगदान होना आ आने वाली 2022 दे इलैक्शनां 'च अकाली दल मुख तौर पर सारिया अपनिया जिन्हां भी उन्हां दे विंग ने जिन्हां भी उन्हां दियां अपने जथेबंदी दियां हैगियां आ अब दूसरे आ अपने यूथ विंग आ या एस सी विंग आ बी सी विंग आ इस्त्री अकाली दल आ उन्हां सारे अपने जिहड़े विंगां दे विच सारे जिहड़े एक्टिव वर्कर आ उन्हां नूं नुमाइंदगी देण जा रहे आ ते कुछ दिनों विच सारा ढांचा जिहड़ा अकाली दल दी जथेबंदी दा पूरा मुकम्मल किया जाऊगा ਵਡਾਲਾ ਸਾਹਿਬ ਜਿਵੇਂ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ 3 ਖੇਤੀ ਕਾਨੂੰਨ ਸੀਗੇ ਉਹਨਾਂ ਨੂੰ ਰੱਦ ਕਰਨ ਦਾ ਫੈਸਲਾ ਲਿਆ ਗਿਆ ਕੀ ਕਹਿਣਾ ਚਾਹੋਗੇ ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਕਿ ਕੇਂਦਰ ਸਰਕਾਰ ਵੱਲੋਂ ਕੱਲ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਵਾਲੇ ਪਵਿੱਤਰ ਦਿਵਸ ਤੇ ਉਹਨਾਂ ਨੇ ਇਹ ਐਲਾਨ ਕਰਤਾ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਕਿ 3 ਖੇਤੀ ਦੇ ਜਿਹੜੇ ਕਾਲੇ ਕਾਨੂੰਨ ਸਨ ਉਹਨਾਂ ਨੂੰ ਵਾਪਸ ਲਿਆ ਜਾਊਗਾ ਇਹ ਬਹੁਤ ਵੱਡੀ ਪ੍ਰਾਪਤੀ ਆ ਕਿਸਾਨ ਜਥੇਬੰਦੀਆਂ ਦੀ सारे पंजाब दे हरियाणे यूपी दे होर सूबियां दे किसानां दी जिन्हां ने इस अंदोलन विच अपना योगदान पाया बड़ा लंबा संघर्ष होया ते अखीर च किसान कामयाब होकर निकले आ ते आपां सारे चाहुंदे सीगे सारा पंजाब चाहुंदा सी देश चाहुंदा सी दुनिया दे लोक भी चाहुंदे सीगे कि किसानां ने अंदोलन बहुत चंगे तरीके नाल चलाया उन्हां ने अपनी जिहड़ियां जायज़
ਮੰਗਾਂ ਕੇਂਦਰ ਸਰਕਾਰ ਦੇ ਅੱਗੇ ਰੱਖੀਆਂ। ਅਗਰ ਕੋਈ ਕਾਨੂੰਨ ਕਿਸਾਨਾਂ ਦਾ ਬਣਾਉਣਾ ਸੀਗਾ ਤਾਂ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਕੇ ਬਣਾਉਣਾ ਚਾਹੀਦਾ ਸੀਗਾ, ਕਿਸਾਨਾਂ ਦੀ ਸਲਾਹ ਲੈਣੀ ਚਾਹੀਦੀ ਸੀ, ਉਹਨਾਂ ਦੀ ਰਾਏ ਲੈ ਕੇ ਕਾਨੂੰਨ ਬਣਨੇ ਚਾਹੀਦੇ ਸੀਗੇ। ਸੋ ਕਿਸਾਨਾਂ ਨੇ ਸਮਝਿਆ ਕਿ ਕਈ ਕਾਨੂੰਨ ਸਾਡੇ ਵਿਰੁੱਧ ਨੇ, ਸਾਡਾ ਨੁਕਸਾਨ ਕਰਨਗੇ, ਇਸ ਕਰਕੇ ਐਡਾ ਵੱਡਾ ਜਿਹੜਾ ਐਜੀਟੇਸ਼ਨ ਤਕਰੀਬਨ ਸਾਲ ਹੋ ਗਿਆ ਉੱਥੇ ਆਪਣੇ ਚੱਲਦਿਆਂ ਨੂੰ ਦਿੱਲੀ ਦੇ ਬਾਰਡਰਾਂ 'ਤੇ, ਅਤੇ ਕਈ ਕੁਛ ਹੋਇਆ ਇਹਦੇ ਵਿੱਚ, ਬਹੁਤ ਕੀਮਤੀ ਜਾਨਾਂ ਵੀ ਗਈਆਂ, 700 ਤੋਂ ਵੱਧ ਆਪਣੇ ਬਜ਼ੁਰਗ, ਆਪਣੇ ਵੀਰ ਮਾਤਾਵਾਂ ਭੈਣਾਂ, ਉਹਨਾਂ ਨੇ ਵਿਚਾਰਿਆਂ ਨੇ ਆਪਣਾ ਬਲੀਦਾਨ ਦੇ ਦਿੱਤਾ ਇਸ ਅੰਦੋਲਨ ਦੇ ਖਾਤਰ। ਪਰ ਅਖੀਰ 'ਚ ਆਪਣੇ ਕਿਸਾਨ ਜਿਹੜੇ ਹੈਗੇ ਜਥੇਬੰਦੀਆਂ, ਪੰਜਾਬ ਦੇ ਦੇਸ਼ ਦੇ ਕਿਸਾਨ ਅਖੀਰ 'ਚ ਉਹ ਜਿੱਤ ਕੇ ਨਿਕਲੇ ਨੇ। ਮੋਦੀ ਸਾਹਿਬ ਨੂੰ ਕਹਾਂਗੇ, ਮੋਦੀ ਸਾਹਿਬ ਤੁਸੀਂ ਬਹੁਤ ਚੰਗਾ ਫੈਸਲਾ ਲਿਆ, ਵਿਸ਼ੇਸ਼ ਤੌਰ 'ਤੇ ਜਿਹੜਾ ਤੁਸੀਂ ਗੁਰਪੁਰਬ ਵਾਲੇ ਦਿਨ 'ਤੇ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ 'ਤੇ ਤੁਸੀਂ ਐਲਾਨ ਕੀਤਾ, ਪਰ ਇਹ ਤੁਸੀਂ ਲਿਆ ਕਾਫੀ ਲੇਟ, ਦੇਰ ਕਰਤੀ ਤੁਸੀਂ ਇਸ ਫੈਸਲੇ ਨੂੰ ਲੈਣ ਲੱਗਿਆਂ ਨੂੰ। ਚਲੋ ਜਿਵੇਂ ਕਹਿੰਦੇ ਆ, ਦੇਰ ਆਏ ਦਰੁਸਤ ਆਏ, ਪਰ ਅਸੀਂ ਇਸ ਫੈਸਲੇ ਦਾ ਵੈਲਕਮ ਕਰਦੇ ਹਾਂ ਅਤੇ ਬਹੁਤ ਚੰਗਾ ਮਾਹੌਲ ਹੈ ਪੰਜਾਬ ਵਿੱਚ, ਹੁਣ ਲੋਕ ਖੁਸ਼ੀਆਂ ਮਨਾ ਰਹੇ ਆ, ਇੱਥੇ ਪੰਜਾਬ ਵਿੱਚ ਵੀ, ਹਰਿਆਣੇ ਵਿੱਚ ਵੀ, ਯੂਪੀ ਵਿੱਚ, ਸਿੰਘੂ ਬਾਰਡਰ 'ਤੇ, ਟਿਕਰੀ ਬਾਰਡਰ 'ਤੇ, ਗਾਜ਼ੀਪੁਰ ਬਾਰਡਰ 'ਤੇ, ਸਾਰੇ ਪਾਸਿਓਂ ਇਹ ਆਪਾਂ ਨੂੰ ਜਿਹੜੇ ਸੁਨੇਹੇ ਆ ਰਹੇ ਆ। ਸੋ ਬਹੁਤ ਵੱਡੀ ਜਿੱਤ ਹੋਈ ਆ ਪੰਜਾਬ ਦੀ, ਅਤੇ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹਦਾ ਜਿਹੜਾ ਅਸਰ ਪੰਜਾਬ ਦੇ ਕਿਸਾਨੀ ਵਾਸਤੇ, ਦੇਸ਼ ਦੇ ਕਿਸਾਨਾਂ ਵਾਸਤੇ ਬਹੁਤ ਚੰਗਾ ਹੋਊਗਾ। ਅਤੇ ਬੜਾ ਸਹੀ ਉਹਨਾਂ ਨੇ ਫੈਸਲਾ ਲੈ ਲਿਆ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ, ਇਸ ਖਾਤਰ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਡਾਲਾ ਸਾਹਿਬ, ਜਿਵੇਂ ਕਿ ਪਹਿਲਾਂ ਬੀਜੇਪੀ ਦਾ ਅਤੇ ਅਕਾਲੀ ਦਲ ਦਾ ਜਿਹੜਾ ਸੀਗਾ ਗੱਠਜੋੜ ਸੀਗਾ, ਕੀ ਦੁਬਾਰਾ ਵੀ ਹੋਵੇਗਾ ਇਹ? ਦੇਖੋ, ਸਿਆਸਤ ਵਿੱਚ ਕਦੋਂ ਕੀ ਹੋ ਜਾਣਾ ਆਪਾਂ ਕਹਿ ਨਹੀਂ ਸਕਦੇ, ਸਾਰਾ ਕੁਛ ਪੋਸੀਬਲ ਆ। ਅਤੇ ਇਹ ਵੀ ਨਹੀਂ ਹੁੰਦਾ ਕਿ ਆਪਾਂ ਇੱਕ ਕਿਸੇ ਘਟਨਾ ਨੂੰ ਦੇਖਦੇ ਹੋਏ ਆਪਾਂ ਦੂਸਰੀ ਘਟਨਾ ਨੂੰ ਉਹਦੇ ਨਾਲ ਜੋੜ ਸਕਦੇ ਹਾਂ। ਜੇ ਕੱਲ੍ਹ ਖੇਤੀ ਦੇ ਕਾਨੂੰਨ ਵਾਪਸ ਲਏ ਨੇ ਆਪਣੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ, ਉਹਦਾ ਮਤਲਬ ਇਹ ਨਹੀਂ ਕਿ ਬੀਜੇਪੀ ਹੁਣ ਪੰਜਾਬ ਦੇ ਲੋਕਾਂ ਨੂੰ ਹੁਣ ਇੰਨੀ ਛੇਤੀ ਐਕਸੈਪਟੇਬਲ ਆ, ਬੀਜੇਪੀ ਨੂੰ ਪ੍ਰਵਾਹ ਇੰਨੀ ਛੇਤੀ ਕਰਨਗੇ ਨਹੀਂ। ਦੇਖੋ, ਪੰਜਾਬੀਆਂ ਦੀ ਸੋਚ ਆ, ਪੰਜਾਬੀਆਂ ਦੀ ਫਿਤਰਤ ਆ, ਆਪਣਾ ਜਿਹੜਾ ਇਤਿਹਾਸ ਹੈ ਇਸ ਗੱਲ ਦੀ ਗਵਾਹੀ ਦਿੰਦਾ ਆ ਕਿ ਜੇ ਸਾਡੇ ਨਾਲ ਕਿਸੇ ਨੇ ਜ਼ੁਲਮ ਕੀਤਾ ਜਾਂ ਸਾਡੇ ਨਾਲ ਕਿਸੇ ਨੇ ਧੱਕਾ ਕੀਤਾ ਜਾਂ ਸਾਡੇ 'ਤੇ ਕਿਸੇ ਨੇ ਦਬਾਅ ਪਾਇਆ, ਤਾਂ ਪੰਜਾਬ ਨੇ ਆਪਣੇ ਇਕੱਠੇ ਹੋ ਕੇ ਉਹਦਾ ਜਵਾਬ ਦਿੱਤਾ, ਉਹਦਾ ਟਾਕਰਾ ਕੀਤਾ, ਉਹਦਾ ਮੁਕਾਬਲਾ ਕੀਤਾ। ਜਿਵੇਂ ਅੰਦੋਲਨ ਚਲਾਇਆ ਗਿਆ, ਤਾਂ ਚਲੋ ਸਾਨੂੰ ਹੁਣ ਤਾਂ ਲੋੜ ਨਹੀਂ ਕਹਿਣ ਦੀ, ਅੰਦੋਲਨ 'ਤੇ ਪਹਿਲਾਂ ਮੋਹਰ ਲਾਉਂਦੇ ਸੀ ਵੀ ਇਹ ਤਾਂ ਵੱਖਵਾਦੀ ਹੈ, ਖਾਲਿਸਤਾਨੀ ਆ, ਇਹ ਤਾਂ ਆਪਣੇ ਚਾਈਨਾ ਨਾਲ ਰਲੇ ਆ, ਪਾਕਿਸਤਾਨ ਨਾਲ ਰਲੇ ਆ, ਇਹ ਗੱਲਾਂ ਕਹਿਣੀ ਨਹੀਂ ਸੀ ਚਾਹੀਦੀਆਂ। ਹੁਣ ਵੀ ਤਾਂ ਆਪਾਂ ਮੰਨ ਹੀ ਲਿਆ ਵੀ ਅਸੀਂ ਕਿਸਾਨਾਂ ਨੂੰ ਮਨਾ ਨਹੀਂ ਸਕੇ, ਅਕਾਲੀ ਦਲ ਨੇ ਵੀ ਕੋਸ਼ਿਸ਼ ਕੀਤੀ ਸੀ ਕਿਸਾਨਾਂ ਨੂੰ ਮਨਾਉਣ ਦੀ, ਕਿਸਾਨ ਨਹੀਂ ਮੰਨੇ, ਅਕਾਲੀ ਦਲ ਨੇ ਸਾਥ ਛੱਡਤਾ NDA ਦਾ, ਆਪਣਾ ਨਾਤਾ ਤੋੜ ਲਿਆ, ਕਰਕੇ ਜੇ ਦੇਖਿਆ ਵੀ ਅਸੀਂ ਕਿਸਾਨਾਂ ਨਾਲ ਖੜ੍ਹੇ ਹਾਂ, ਸਾਡੀ ਪਾਰਟੀ ਜਿਹੜੀ ਆ ਕਿਸਾਨਾਂ ਦੀ ਨੁਮਾਇੰਦਗੀ ਕਰਦੀ ਆ, ਸਾਡੀ ਜਮਾਤ ਹੀ ਆਪਣੇ ਕਿਸਾਨੀ ਆ। ਅਤੇ ਸੋ ਇਸ ਕਰਕੇ ਜੇ ਹੁਣ BJP ਨੇ ਹੁਣ ਇਹ ਆਪਣੇ ਕਦਮ ਚੁੱਕਿਆ ਆ, ਹਜੇ ਬਹੁਤ ਅਰਲੀ ਆ, ਜੇ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਮੈਂ ਸਮਝਦਾ ਕਿ ਆ ਜਿਹੜੀਆਂ 2022 ਦੀਆਂ ਇਲੈਕਸ਼ਨਾਂ ਆ, ਇਹਦੇ ਵਿੱਚ BJP ਨਾਲ ਅਕਾਲੀ ਦਲ ਦਾ ਹੋਣਾ ਬਿਲਕੁਲ ਸੰਭਵ ਨਹੀਂ ਹੈਗਾ।